हेलो एवरीवन वेलकम टू स्टडी शॉकट here स्टडी becomes easier। तो जो ऑफिशियल ਵੈਬਸਾਈਟ ਤੇ ਇੱਕ ਟੀਚਰ ਟ੍ਰਾਂਸਫਰ ਦੇ ਰਿਲੇਟਡ ਇੱਕ ਨਵਾਂ ਨੋਟਿਸ ਜਿਹੜਾ ਉਹ ਆਇਆ ਹੈ। ਜਿਵੇਂ ਆਪਾਂ ਨੂੰ ਪਤਾ ਹੈ ਕੱਲ ਇੱਕ ਨੋਟਿਸ ਜਿਹੜਾ ਆਇਆ ਸੀਗਾ ਕਿ ਪੋਰਟਲ ਜਿਹੜਾ ਦੁਬਾਰਾ ਤੋਂ ਉਹਨਾਂ ਲਈ ਓਪਨ ਕਰ ਦਿੱਤਾ 7 ਮਾਰਚ ਤੱਕ। ਅੱਜ ਇੱਕ ਹੋਰ ਇਨਫੋਰਮੇਸ਼ਨ ਜਿਹੜੀ ਉਹਨਾਂ ਨੇ ਦਿੱਤੀ ਹੈ ਇਹਦੇ ਵਿੱਚ, ਤੇ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਤੇ ਬਹੁਤ ਹੀ ਵੱਡੀ ਖੁਸ਼ਖਬਰੀ ਵੀ ਹੈ ਸਾਰੇ ਟੀਚਰਸ ਲਈ ਜਿਹੜੇ ਵੀ ਟ੍ਰਾਂਸਫਰ ਕਰਵਾਉਣਾ ਚਾਹੁੰਦੇ ਆ। ਦੇਖਦੇ ਜੀ ਕੀ ਨੋਟਿਸ ਹੈਗਾ ਉਹ। ਤੇ ਇਹ ਜਿਹੜਾ ਨੋਟਿਸ ਤੁਹਾਡੇ ਸਾਹਮਣੇ ਓਪਨ ਹੋ ਚੁੱਕਿਆ ਜੀ, ਇਹ ਹੈਗੀ ਆ ਉਹ ਜਨਤਕ ਸੂਚਨਾ ਜਿਹੜੀ ਟੀਚਰ ਟ੍ਰਾਂਸਫਰ ਦੇ ਰਿਲੇਟਡ ਉਹਨਾਂ ਨੇ ਜਾਰੀ ਕੀਤੀ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੈਰਾ ਨੰਬਰ 4 ਜਿਹੜਾ ਤੁਸੀਂ ਇੱਥੇ ਪੜ੍ਹ ਸਕਦੇ ਹੋ। ਇੱਥੇ ਲਿਖਿਆ ਹੋਇਆ ਕਿ ਵਿਭਾਗ ਨੂੰ ਸਾਰੇ ਹੀ ਟੀਚਰ ਨੇ ਬਹੁਤ ਸਾਰੀਆਂ ਬੇਨਤੀਆਂ ਕੀਤੀਆਂ ਸੀ, ਜਿਹਦੇ ਵਿੱਚ ਪਹਿਲੀ ਬੇਨਤੀ ਇਹ ਸੀਗੀ ਕਿ ਉਹਨਾਂ ਵੱਲੋਂ ਜਿਹੜਾ ਡਾਟਾ ਭਰਨ ਉਪਰੰਤ ਜਿਹੜਾ ਡਾਟਾ ਹੈਗਾ ਉਹ ਅਪਰੂਵ ਨਹੀਂ ਹੋਇਆ ਤੇ ਉਹ ਬਦਲੀ ਲਈ ਅਪਲਾਈ ਕਰਨ ਤੋਂ ਰਹਿ ਗਏ ਤੇ ਡੇਟ ਜਿਹੜੀ ਉਹ ਲੰਘ ਗਈ ਸੀ। ਉਹਨਾਂ ਨੂੰ ਬਦਲੀ ਲਈ ਅਪਲਾਈ ਕਰਨ ਦਾ ਇੱਕ ਮੌਕਾ ਹੋਰ ਦਿੱਤਾ ਜਾਵੇ। ਤੇ ਦੂਸਰਾ ਜਿਹੜਾ ਉਹਨਾਂ ਨੇ ਮੇਨ ਜਿਹੜਾ ਇੱਥੇ ਮੁੱਦਾ ਰੱਖਿਆ ਉਹ ਇਹ ਸੀਗਾ ਜੀ ਕਿ ਜਿਹੜਾ ਲੈਟਰ ਸੀਗਾ 24/5/2020 ਦੇ ਮੱਧ ਨੰਬਰ 9 ਦੇ ਅਨੁਸਾਰ ਲਿਖਿਆ ਗਿਆ ਸੀ ਕਿ SSA ਤੇ ਰਮਸਾ ਦੇ ਅਧੀਨ ਭਰਤੀ ਹੋਏ ਗਣਿਤ ਤੇ ਅੰਗਰੇਜ਼ੀ ਦੇ ਅਧਿਆਪਕ ਜਾਂ ਇਸ ਤੋਂ ਇਲਾਵਾ ਵਿਭਾਗ ਦਾ ਕੋਈ ਵੀ ਹੋਰ ਅਧਿਆਪਕ ਜੋ ਮਿਡਲ ਸਕੂਲਾਂ ਵਿੱਚ ਕੰਮ ਕਰ ਰਹੇ ਹਨ ਅਤੇ ਜੋ SSA ਤੇ ਰਮਸਾ ਦੇ ਅਧੀਨ ਭਰਤੀ ਹੋਏ ਅਧਿਆਪਕ ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਕੰਮ ਕਰ ਰਹੇ ਹਨ, ਉਹਨਾਂ ਦੀ ਅਸਾਮੀ ਸਕੂਲ ਵਿੱਚ ਪ੍ਰਵਾਨ ਨਹੀਂ ਹੈ ਦਾ ਬਦਲੀ ਕਰਨ ਦਾ ਜਿਹੜਾ ਬਦਲੀ ਲਈ ਅਪਲਾਈ ਕਰਨਾ ਲਾਜ਼ਮੀ ਹੈ। ਹੁਣ ਜਦੋਂ ਕਿ ਵਿਭਾਗ ਵੱਲੋਂ ਮਿਡਲ ਸਕੂਲਾਂ ਦੀਆਂ ਸਾਰੀਆਂ ਹੀ ਅਸਾਮੀਆਂ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਸ਼ਿਫਟ ਕਰ ਦਿੱਤੀਆਂ ਗਈਆਂ ਹਨ, ਇਸ ਲਈ ਲਾਜ਼ਮੀ ਬਦਲੀ ਦੀ ਸ਼ਰਤ ਹੈ ਜਿਹੜੀ ਉਹ ਹਟਾਈ ਜਾਵੇ। ਤਾਂ ਇਸ ਤੇ ਅਧਿਆਪਕਾਂ ਦੀ ਇੰਨਾ ਸਾਰੀਆਂ ਬੇਨਤੀਆਂ ਨੂੰ ਦੇਖ ਕੇ ਜਿਹੜਾ ਬੋਰਡ ਹੈਗਾ ਉਸਨੇ ਕੀ ਕਿਹਾ ਜੀ, ਆਹ 3 ਪੁਆਇੰਟਸ ਉਸਨੇ ਦਿੱਤੇ ਹੈ। ਪਹਿਲੇ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਸਮੂਹ ਅਧਿਆਪਕਾਂ ਨੂੰ ਬਦਲੀ ਕਰਨ ਲਈ ਅਪਲਾਈ ਕਰਨ ਲਈ ਇੱਕ ਆਖਰੀ ਮੌਕਾ ਹੋਰ ਦਿੱਤਾ ਜਾਂਦਾ ਹੈ ਤੇ ਜਿਹੜਾ ਬਦਲੀ ਲਈ 5 ਮਾਰਚ ਤੋਂ 7 ਮਾਰਚ ਤੱਕ ਪੋਰਟਲ ਜਿਹੜਾ ਉਹ ਓਪਨ ਕੀਤਾ ਜਾਂਦਾ ਹੈ। ਇਹ ਇੱਕ ਖੁਸ਼ਖਬਰੀ ਹੈ ਜੀ, ਪੋਰਟਲ ਦੁਬਾਰਾ ਓਪਨ ਹੋ ਰਿਹਾ। ਦੂਸਰਾ ਉਹਨਾਂ ਨੇ ਇਹ ਕਿਹਾ ਕਿ ਜੋ ਅਧਿਆਪਕ ਪਹਿਲਾਂ ਬਦਲੀ ਲਈ ਅਪਲਾਈ ਕਰ ਚੁੱਕੇ ਹਨ ਉਹਨਾਂ ਵਿੱਚ ਵੀ ਕੋਈ ਤਰੁੱਟੀ ਹੈ ਜਾਂ ਉਹ ਐਡਿਟ ਕਰਨਾ ਚਾਹੁੰਦੇ ਆ ਤਾਂ ਉਹ ਵੀ ਜਿਹੜੀ ਹੈ ਉਹ ਕਰ ਸਕਦੇ ਨੇ। ਤੇ ਤੀਸਰਾ ਇੱਥੇ ਪੁਆਇੰਟ ਇਹਨਾਂ ਨੇ ਦਿੱਤਾ ਹੈ ਕਿ ਜਿਹੜਾ ਵਿਭਾਗ ਦੇ ਪੱਤਰ ਨੰਬਰ ਇੰਨੇ ਤੇ ਮਿਤੀ 24/5/2020 ਦੇ ਮੱਧ ਨੰਬਰ 9 ਦੇ ਅਨੁਸਾਰ ਲਾਜ਼ਮੀ ਬਦਲੀ ਦੀ ਜਿਹੜੀ ਸ਼ਰਤ ਲਗਾਈ ਗਈ ਸੀ ਉਹ ਹਟਾਈ ਜਾਂਦੀ ਹੈ, ਪਰ ਜੇਕਰ ਫਿਰ ਵੀ ਕੋਈ ਅਧਿਆਪਕ ਆਪਣੀ ਬਦਲੀ ਕਰਵਾਉਣਾ ਚਾਹੁੰਦਾ ਹੈ ਤਾਂ ਪੋਰਟਲ ਓਪਨ ਹੋ ਚੁੱਕਿਆ ਹੈ ਤੇ ਉਹ ਅਪਲਾਈ ਕਰ ਸਕਦਾ ਹੈ। ਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜੀ ਕਿ ਉਹਨਾਂ ਲਈ ਜਿਹੜੇ ਰਮਸਾ ਤੇ SSA ਦੇ ਅਧੀਨ ਆਪਣੇ ਗਣਿਤ ਤੇ ਅੰਗਰੇਜ਼ੀ ਜਾਂ ਕਿਸੇ ਵੀ ਹੋਰ ਕੋਈ ਅਧਿਆਪਕ ਹੈ ਜਿਹੜਾ ਭਰਤੀ ਹੋਇਆ ਸੀਗਾ ਤੇ ਉਹਨਾਂ ਲਈ ਜਿਹੜੀ ਲਾਜ਼ਮੀ ਬਦਲੀ ਦੀ ਸ਼ਰਤ ਸੀਗੀ ਉਹ ਹਟਾਈ ਜਾਂਦੀ ਹੈ। ਲੇਕਿਨ ਫਿਰ ਵੀ ਅਗਰ ਕੋਈ ਬਦਲੀ ਕਰਵਾਉਣਾ ਚਾਹੁੰਦਾ ਤਾਂ ਪੋਰਟਲ 5 ਤੋਂ 7 ਮਾਰਚ ਤੱਕ ਓਪਨ ਕਰ ਦਿੱਤਾ ਗਿਆ। ਤੁਸੀਂ ਜਾ ਕੇ ਬਦਲੀ ਕਰਵਾ ਸਕਦੇ ਹੋ, ਆਪਣੀ ਚੋਇਸ ਜਿਹੜੀ ਫਿਲ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੇ ਆਲਰੇਡੀ ਫਿਲ ਕਰ ਲਈ ਸੀਗੀ ਉਹ ਵੀ ਅਗਰ ਕੋਈ ਐਡਿਟ ਕਰਨਾ ਚਾਹੁੰਦੇ ਆ ਤਾਂ ਉਹ ਕਰ ਸਕਦੇ ਆ। ਤੇ ਕਾਫੀ ਵੱਡੀ ਖੁਸ਼ਖਬਰੀ ਹੈ ਜਿਹੜੀ ਬੋਰਡ ਵੱਲੋਂ ਦਿੱਤੀ ਗਈ ਹੈ। ਤੇ ਜੇਕਰ ਕਿਸੇ ਅਧਿਆਪਕ ਨੂੰ ਬਦਲੀ ਅਪਲਾਈ ਕਰਨ ਵਿੱਚ ਕੋਈ ਦਿੱਕਤ ਪੇਸ਼ ਆਉਂਦੀ ਹੈ ਤਾਂ ਉਹ ਜ਼ਿਲ੍ਹਾ MIS ਜਾਂ ਬਲਾਕ MIS ਕੋਆਰਡੀਨੇਟਰ ਦੀ ਮਦਦ ਲੈ ਸਕਦਾ। ਹਾਂਜੀ, ਇਹ ਸੀਗੀ ਜੀ ਆਫੀਸ਼ੀਅਲ ਇਨਫੋਰਮੇਸ਼ਨ ਜਿਹੜੀ ਕਿ ਉਹਨਾਂ ਨੇ ਦਿੱਤੀ ਹੈ ਕਿ ਜਿਹੜੇ ਵੀ SSA ਤੇ ਰਮਸਾ ਦੇ ਅਧੀਨ ਜਿਹੜੇ ਆ ਭਰਤੀ ਹੋਏ ਸੀਗੇ ਮੈਥ ਇੰਗਲਿਸ਼ ਜਾਂ ਬਾਕੀ ਹੋਰ ਕਿਸੇ ਵੀ ਵਿਭਾਗ ਦੇ ਅਧਿਆਪਕ, ਚਾਹੇ ਮਿਡਲ ਸਕੂਲਾਂ 'ਚ ਸੀ ਚਾਹੇ ਸੀਨੀਅਰ ਸੈਕੰਡਰੀ ਸਕੂਲਾਂ 'ਚ ਜਾਂ ਫਿਰ ਹਾਈ ਸਕੂਲਾਂ ਦੇ ਵਿੱਚ, ਤੇ ਉਹਨਾਂ ਦੀ ਅਗਰ ਅਸਾਮੀ ਪ੍ਰਵਾਨ ਨਹੀਂ ਸੀਗੀ ਤੇ ਪਰ ਉਹਨਾਂ ਨੂੰ ਬਦਲੀ ਕਰਨ ਦੀ ਜਿਹੜੀ ਲਾਜ਼ਮੀ ਸ਼ਰਤ ਸੀ ਉਹ ਹਟਾਈ ਜਾਂਦੀ ਹੈ। ਤੇ ਫਿਰ ਵੀ ਅਗਰ ਕੋਈ ਆਪਣੀ ਬਦਲੀ ਕਰਵਾਉਣਾ ਚਾਹੁੰਦਾ ਟੀਚਰ ਤਾਂ 5 ਮਾਰਚ ਤੋਂ 7 ਮਾਰਚ ਤੱਕ ਜਿਹੜਾ ਪੋਰਟਲ ਆ ਦੁਬਾਰਾ ਓਪਨ ਹੋ ਚੁੱਕਿਆ, ਤੁਸੀਂ ਆਪਣੀ ਬਦਲੀ ਲਈ ਅਪਲਾਈ ਕਰ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੇ ਪਹਿਲਾਂ ਅਪਲਾਈ ਕਰ ਦਿੱਤਾ ਉਹ ਐਡਿਟ ਵੀ ਕਰ ਸਕਦੇ ਨੇ ਤੇ ਸ਼ਰਤ ਜਿਹੜੀ ਆ ਉਹ ਹਟਾਈ ਜਾ ਚੁੱਕੀ ਹੈ। ਤੇ ਫਿਰ ਵੀ ਕਿਸੇ ਨੂੰ ਕੋਈ ਭਰਨ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਜ਼ਿਲ੍ਹਾ MIS ਤੇ ਬਲਾਕ MIS ਕੋਆਰਡੀਨੇਟਰ ਦੀ ਮਦਦ ਜਿਹੜਾ ਉਹ ਲੈ ਸਕਦਾ ਹੈ। ਤੇ ਇਹ ਸੀਗੀ ਜੀ ਖੁਸ਼ਖਬਰੀ ਜਿਹੜੀ ਟੀਚਰ ਟ੍ਰਾਂਸਫਰ ਦੇ ਰਿਲੇਟਡ ਜਿਹੜੀ ਉਹਨਾਂ ਨੇ ਦਿੱਤੀ ਹੈ। ਜਿਹੜੇ ਵੀ ਟੀਚਰ ਟ੍ਰਾਂਸਫਰ ਕਰਵਾਉਣਾ ਚਾਹੁੰਦੇ ਆ ਹੁਣ ਉਹ ਕਰਵਾ ਸਕਦੇ ਆ। ਤੇ ਆਈ ਹੋਪ ਤੁਹਾਡੀ ਵੀਡੀਓ ਜਿਹੜੀ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਭ ਤੱਕ ਇੰਪੋਰਟੈਂਟ ਇਨਫੋਰਮੇਸ਼ਨ ਪਹੁੰਚ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲੇਗੀ। ਫੇਸਬੁੱਕ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਥੈਂਕ ਯੂ।